ਗੱਲ ਇਹ ਆ ਕਿ ਪੰਜਾਬ 'ਚ ਰਹਿ ਕੇ ਗਾਲ ਨਹੀਂ ਕੱਢਣੀ। ਆ ਜਿਹੜੇ ਟੀ ਵੀ ਇੰਡਸਟਰੀ ਵਾਲੇ ਆ ਇਹਨਾਂ ਨੇ ਆ ਜਿਹੜੀ ਵੱਖਰੀ ਜੀ ਹੋਂਦ ਬਣਾਈ ਹੋਈ ਆ ਪੈਗ ਪੁੱਗ ਵਾਲੀ, ਇੱਦਾਂ ਦਾ ਪੰਜਾਬ ਦਾ ਕਲਚਰ ਨਹੀਂ ਹੈਗਾ ਸੀ। ਪੰਜਾਬ ਦਾ ਕਲਚਰ ਮੈਂ ਦੱਸਾਂ ਕਿੱਦਾਂ ਦਾ ਹੁੰਦਾ ਸੀ, ਪੰਜਾਬ ਦਾ ਕਲਚਰ ਹੁੰਦਾ ਸੀ ਸ਼ਸਤਰ ਵਿੱਦਿਆ, ਤਿਆਰ ਪਰ ਤਿਆਰ।